ਸਫੀਸ਼ੀਐਂਟ ਨੌਲੇਜ ਹੋਵੇ ਕਿ ਇੱਕ ਘਰ 'ਚ ਹਥਿਆਰਬੰਦ ਵਿਅਕਤੀ ਆ ਗਿਆ ਸੀ ਜਿਨ੍ਹਾਂ ਨੇ ਕੋਈ ਲੁੱਟ ਖੋਹ ਕਰਕੇ, ਕਿਸ਼ਨ ਬਹਾਦਰ ਸੀ ਉਹਦੀ ਸੰਗੀਤਾ ਵਾਈਫ ਸੀ, ਉਹਦੇ ਕੋਲ ਕੋਈ ਪੈਸੇ ਕੁਛ ਗਹਿਣੇ ਲੁੱਟ ਕੇ ਲੈ ਗਿਆ ਸੀ। ਉਸ ਦਿਨ ਮੇਰੇ ਖਿਆਲ ਗਵਰਨਰ ਸਾਹਿਬ ਦੀ ਵੀ ਵਿਜ਼ਿਟ ਸੀ ਅਤੇ ਰੌਲਾ ਪੈ ਗਿਆ ਸੀ ਕਿ ਅੱਤਵਾਦੀ ਆ ਗਏ ਅੱਤਵਾਦੀ। ਅਸੀਂ ਕਾਫੀ ਏਡੀਸੀਪੀ ਟੂ ਸਾਹਿਬ ਮੌਕੇ 'ਤੇ ਪਹੁੰਚ ਗਏ ਸੀ, ਏਸੀਪੀ ਸਾਹਿਬ ਕ੍ਰਾਈਮ ਚਲੇ ਗਏ, SHO ਪਹਿਲੋਂ ਕੈਂਟ ਗਿਆ, ਫਿਰ SHO ਸਿਵਲ ਲਾਈਨ ਜਾ ਕੇ ਕਾਫੀ ਸਰਚ ਵਗੈਰਾ ਕੀਤੀ ਅਤੇ ਕੇਸ ਰਜਿਸਟਰ ਹੋ ਗਿਆ ਸੀ। ਪਰ ਸਾਡੇ ਬਹੁਤ ਮਿਹਨਤ ਨਾਲ CA ਸਟਾਫ, ਏਡੀਸੀਪੀ ਕ੍ਰਾਈਮ ਸਰਦਾਰ ਜੀਤ ਸਿੰਘ, ADCP 2 ਸਰਦਾਰ ਲਖਵੀਰ ਸਿੰਘ ਉਹਨਾਂ ਦੀ ਨਿਗਰਾਨੀ ਹੇਠ, ACP ਕ੍ਰਾਈਮ ਔਰ SHO ਸਿਵਲ ਲਾਈਨ ਅਤੇ CA ਸਟਾਫ ਨੇ ਮਿਲ ਕੇ ਇਹ ਜਿਹੜਾ ਕੇਸ ਹੈ ਡਿਟੈਕਟ ਕੀਤਾ। ਇਹਦੇ ਵਿੱਚ ਮੋਬਾਈਲ ਸੀ, ਮੋਬਾਈਲ ਜਦੋਂ ਅਸੀਂ ਟਰੇਸ ਕੀਤਾ ਤਾਂ ਮੋਬਾਈਲ ਤੋਂ ਮੁੰਡੇ ਬਿੱਲੀ ਨੂੰ ਫੜਿਆ, ਉਹਨੇ ਦੱਸਿਆ ਕਿ ਮੈਂ ਮੋਬਾਈਲ ਫਲਾਣੇ ਬੰਦੇ ਤੋਂ ਖਰੀਦਿਆ। ਜਦੋਂ ਉਹਦੇ 'ਤੇ ਗੱਲ ਗਈ ਤਾਂ ਉਹ ਮਹਾਂਵੀਰ ਸਿੰਘ ਮੇਨ ਜਿਹੜਾ ਕਿਊਜ਼ ਹੈ ਉਹ ਉਹਦੇ ਚਾਚੇ ਦੀ ਇਹ ਕੋਠੀ ਹੈ ਜਿਹੜਾ ਕਿ ਉਹਦਾ ਚਾਚਾ ਬਾਹਰ ਕੈਨੇਡਾ 'ਚ NRI ਹੈ। ਮਹਾਂਵੀਰ ਸਿੰਘ ਦਾ ਮਤਲਬ ਸੀਗਾ ਕਿ ਮੈਂ ਉਹ ਕੋਠੀ 'ਤੇ ਕਬਜ਼ਾ ਕਰ ਲਾਂ ਕਿਉਂਕਿ NRI ਤਾਂ ਇੱਕ ਵਾਰੀ ਗਏ ਮੁੜਦੇ ਲੇਟ ਹੈ। ਉਹਨੇ ਟਰਾਈ ਕੀਤੀ ਪਰ ਉਹਦੀ ਗੱਲ ਹੀ ਬਣੀ, ਫਿਰ ਉਹਨੇ ਬੰਦੇ ਹਾਇਰ ਕਰਕੇ ਇਹਨਾਂ ਨੂੰ ਬਹਾਦਰ ਕੋਲ ਭੇਜਿਆ ਕਿ ਉਹਨੂੰ ਡਰਾ ਧਮਕਾ ਕੇ ਲੁੱਟ ਸੁੱਟ ਕਰੋ, ਉਹ ਡਰਦਾ ਭੱਜ ਜਾਵੇ ਅਤੇ ਬਾਅਦ 'ਚ ਆਪਾਂ ਕੋਠੀ 'ਤੇ ਕਬਜ਼ਾ ਕਰ ਲਈਏ। ਸੋ ਉਹਦੀ ਇਹ ਮਨਸਾ ਜਿਹੜੀ ਸੀ ਸ਼ੱਕ 'ਚ ਆ ਗਈ। ਜਦੋਂ SHO ਸਾਹਿਬ ਨੇ ਉਹ ਬਹਾਦਰ ਨੂੰ ਸ਼ਾਂਤ ਤਫਤੀਸ਼ ਕਰਕੇ ਕੁਛ ਬੰਦਿਆਂ ਦੀ ਪੁੱਛਗਿੱਛ, ਕਿਹੜੇ ਬੰਦਿਆਂ ਦੀਆਂ ਕੁਛ ਫੋਟੋਗ੍ਰਾਫ ਕੁਝ ਦਿਖਾਏ ਅਤੇ ਹੌਲੀ ਸ਼ੱਕ ਦੇ ਜਦੋਂ ਮਹਾਂਵੀਰ ਨੂੰ ਕਾਬੂ ਕੀਤਾ ਸਾਰੀ ਗੱਲ ਸਾਹਮਣੇ ਆ ਗਈ। ਉਹ ਸਾਰੇ ਜਿਹੜੇ ਬੰਦੇ ਫੜ ਕੇ ਉਹਨਾਂ ਕੋਲ ਸ਼ੱਕੀ 2 ਮੋਟਰਸਾਈਕਲ ਸੀ, ਇੱਕ ਉਹਨਾਂ ਕੋਲ ਜਿਹੜੇ ਅਸਲਾ ਲੈ ਕੇ ਆਏ ਸੀ ਪਿਸਟਲ ਅਤੇ 20 ਗ੍ਰਾਮ ਹੈਰੋਇਨ ਬਰਾਮਦ ਕੀਤੀ। ਸੋ ਅੱਗੇ ਤਫਤੀਸ਼ ਜਾਰੀ ਆ ਕਿਉਂਕਿ ਜਿਹੜੀ ਆ ਹੈਰੋਇਨ ਕਿੱਥੋਂ ਲੈ ਕੇ ਆਏ, ਜਿਹੜਾ ਪਿਸਟਲ ਹੈ ਉਹ ਮੈਂ ਕਿਹਾ ਦੇਸੀ ਹੈਗਾ, ਉਹ ਮੇਬੀ UP ਦਾ ਹੋਵੇ, ਉਹ ਵੀ ਪਤਾ ਕਰਨਾ ਵੀ ਕਿੱਥੇ ਦੁਕਾਨ ਤੋਂ ਲੈ ਕੇ ਆਏ। ਸਰ, ਇਸ ਘਟਨਾ ਦੇ ਵਿੱਚ ਇੱਕ ਬੜੀ ਵੱਡੀ ਗੱਲ ਸੀ, ਜਦੋਂ ਪੁਲਿਸ ਗਈ ਅਤੇ ਉਹਨਾਂ ਨੇ ਇਹ ਕਿਹਾ ਵੀ ਸਾਡਾ ਨੁਕਸਾਨ ਕੋਈ ਨਹੀਂ ਹੋਇਆ, ਸਾਨੂੰ ਡਰਾਇਆ ਉਹਨਾਂ ਨੇ। ਜਦ ਮੀਡੀਆ ਪਹੁੰਚਿਆ ਤਾਂ ਉਹ ਲੇਡੀ ਨੇ ਇੰਟਰਵਿਊ ਦਿੱਤਾ ਸੀ 35,000 ਰੁਪਈਆ ਅਤੇ ਮੇਰੀਆਂ ਵਾਕਿਆ ਲੈ ਗਏ, ਕੀ ਇਸ ਬਾਰੇ ਕੋਈ ਪਤਾ ਲੱਗਾ ਜੀ ਇਨਕੁਆਇਰੀ? ਉਹਦੇ 'ਚ ਦੇਖੋ ਕੀ ਹੈ ਕਿ ਜਦੋਂ ਕੋਈ ਇਹੋ ਜਿਹਾ ਇੰਸੀਡੈਂਟ ਹੁੰਦਾ, ਜਿਹੜਾ ਮਦੇਈ ਹੈ ਉਹ ਕਾਫੀ ਸ਼ੌਕ 'ਚ ਹੁੰਦਾ, ਔਰ ਜਿਹੜਾ ਉਹਨਾਂ ਦਾ ਮੋਟਿਵ ਇਹ ਸੀ ਕਿ ਉਹਨਾਂ ਨੂੰ ਡਰਾਉਣਾ, ਧਮਕਾਉਣਾ, ਪ੍ਰੈਸ਼ਰਾਈਜ਼ ਕਰਨਾ, ਇਸ ਕਰਕੇ ਉਹਨਾਂ ਦੇ ਪੈਸੇ ਵੀ ਗਏ ਆ, ਸਭ ਕੁਛ ਹੋਇਆ। ਪਰ ਉਹਨਾਂ ਨੂੰ ਉਹਨਾਂ ਨੇ ਡਰਾਇਆ ਧਮਕਾਇਆ ਇੰਨਾ ਸੀ ਵੀ ਉਹ ਜੇ, ਮੇਰਾ ਖਿਆਲ ਆ ਕਿ ਪੁਲਿਸ ਮੌਕੇ 'ਤੇ ਨਾ ਜਾਵੇ ਜਾਂ ਇਸ ਨੂੰ ਟਰੇਸ ਨਾ ਕਰੀਏ ਤਾਂ ਹੋ ਸਕਦਾ ਉਹ ਇੱਥੋਂ ਘਰ ਛੱਡ ਕੇ ਚਲੇ ਹੀ ਜਾਂਦੇ। ਪਰ ਸਾਨੂੰ ਅਸੀਂ ਟਾਈਮ ਲਈ ਉਹਨਾਂ ਨੂੰ ਮੌਕੇ 'ਤੇ ਜਾ ਕੇ ਹੌਸਲਾ ਦਿੱਤਾ ਔਰ ਛੇਤੀ ਅਸੀਂ ਇਹ ਕੇਸ ਟਰੇਸ ਵੀ ਕਰ ਲਿਆ। ਹੁਣ ਮੈਂ ਖਿਆਲ ਉਹ ਹੌਸਲੇ 'ਚ, ਉਹਨਾਂ ਨੂੰ ਪੈਸੇ ਵੀ ਵਾਪਸ ਹੋ ਜਾਣਗੇ। ਦੇਖੋ ਜਿਹੜਾ ਕ੍ਰਿਮੀਨਲ ਆ ਉਹਦੇ 'ਚ ਜਦੋਂ ਜਿੰਨਾ ਚਿਕਰ ਉਹਦੇ ਕ੍ਰਾਈਮ ਦਾ ਕੋਈ ਪਤਾ ਨਾ ਲੱਗੇ, ਕੋਈ ਟਰੇਸ ਨਾ ਹੋਏ ਉਹਦਾ ਚਿਕਰ ਪਤਾ ਨਹੀਂ, ਉਹ ਪਹਿਲਾਂ ਕਿਸੇ ਕੇਸ ਅੰਦਰ ਸੀ ਜਦੋਂ ਉਹਨੂੰ ਪ੍ਰੋਡਕਸ਼ਨ ਵਾਲ 'ਤੇ ਲਿਆਂਦਾ। ਕਈ ਵਾਰੀ ਕੀ ਹੁੰਦਾ ਕਿ ਸਾਡੇ ਕੋਲ ਪੂਰੇ ਹਜੇ ਸਬੂਤ ਨਹੀਂ ਹੁੰਦੇ, ਉਹਦੇ ਤੋਂ ਜਦੋਂ ਗੱਲਬਾਤ ਹੁੰਦੀ ਆ ਉਹ ਲੜੀ ਬਣਦੀ ਨਹੀਂ। ਜਦੋਂ ਹੁਣ ਬਿਲਕੁਲ ਸਾਡੇ ਕੋਲ ਪਰੂਫ ਆ ਗਿਆ, ਉਹ ਬੰਦਾ ਕਹਿ ਰਿਹਾ ਕਿ ਮੇਰੇ ਨਾਲ ਸੀ, ਇਹਨੂੰ ਕੋ ਆ ਅਸੀਂ ਇਹ ਸਾਡੇ ਇਸ ਵੇਲੇ ਮੌਕੇ 'ਤੇ ਸੀ, ਉਹਨੂੰ ਪ੍ਰੋਡਕਸ਼ਨ ਵਾਲ 'ਤੇ ਲਿਆ ਕੇ ਫਿਰ ਉਹਨੂੰ ਇਨਵੋਲਵ ਕੀਤਾ।